मतलब सवेर ठेकिया के दर्शन करके स्कूले जाया करेंगे बच्चे। ये ठेका इतने नहीं खुलना चाहिए और साढ़े समाज के लोग भी इस बहुत परेशान है। इतने ठेके किसी को चीज़ दसन की लड़ नहीं है। ऑलरेडी रोड से काफ़ी ठेके पहले ही खुले है और चलो ठीक है जो रोड से ठेके खुले हैं थोड़े हट गए है। ये महल के पिछों पिछे एक चीज़ चंगी नहीं लगती है ना। तो साड़िया लड़कियां ने इतों लंघना साढ़े बच्चे जाना कि तुझे शराबी बना लगे हो शर्म करो कुछ ये रात चला कि तुम गिरफ्तारी कर रहे हो। कि जेकर साढ़े गुरु के नाम से महला होगा और ठेके इदा के खुले खुल जाने तो साढ़े वास्ते मन वाली गल है। देखो लागे लागे तुम कैमरा घुमा के देखो किसी का घर नहीं लागे है ये बेवजह का इन्होंने बनाया हुआ। तस्वीर जलंधर के काला संघिया रोड से पेंदे कंछी नगर दियां ने इत्थे शराब का ठेका खोलने लैके इलाका वासियों वल्लों विरोध किया गया। इस दौरान इलाके के लोगों की ठेके के करिंदियां दे नाल बहस भी देखने को मिली। लोगों वल्लों विरोध वजो सड़क से दरिया बिछा के प्रदर्शन भी किया गया। इस मौके विरोध कर रहे लोगों का कहना है कि रिहायशी इलाके च शराब का ठेका खोलने की कोशिश की जा रही है जिसका वो विरोध करते हैं। उन्हें कहा कि सड़क के नाल स्कूलों और बच्चे इतों लंघते हैं जिस कारण उन्हें इसका माड़ा प्रभाव पड़ेगा। इस दौरान लोगों का सरकार खिलाफ भी गुस्सा देखने को मिला। मतलब सवेर ठेकिया के दर्शन करके स्कूले जाया करेंगे बच्चे। ये ठेका इतने नहीं खुलना चाहिए और साढ़े समाज के लोग भी इस बहुत परेशान है। इदा के ठेकों को क्यों साढ़े समाज की अगे तो तरक्की नहीं हो रही। साढ़े समाज के एरिया दे विच ठेके खोल के किस समाज में साबित करना चाहिए सरकार एरिया ऑलरेडी रोड से काफी ठेके पहले ही खुले है और चलो ठीक है जो रोड से ठेके खुले थोड़े हट गए है ये महल के पिछों पिछे एक चीज चंगी नहीं लगती है ना। तो सरकार को पहल के आधार पर सरकार को सोचना चाहिए। गुरुआं दे नाम ते नगर है ठीक है जी। तो ये इनू पहल दे आधार ते देखण ता जो इत्थों दे बच्चे लंघदे स्कूल ऑलरेडी तीन चार इत्थे स्कूल अलग है बच्चे कुड़ियां लंघदियां हैं बार बार ना असीं किहड़े किहड़े बंदे नूं कंपेल करांगे भी ठेका आ जां इत्थे ठेका बणूगा फिर हाता भी बणूगा ठीक है जी। असीं इही प्रशासन अपने वल्लों मंग करदे हां सरकार कोलों वी ठेका जल्दी तो जल्द बंद होवे। ठीक है ठेका खुलना ते होर किते कोई पदरी जगह देख लो ਉੱਥੇ ਟਿੱਕਾ ਖੋਲ ਲਓ। ਅੱਜ ਘਟਾ ਕੀ ਮਾਮਲਾ ਕੀ ਸਾਰਾ ਜੀ ਮਾਮਲਾ ਇਹ ਹੈ ਜੀ ਦੇ ਇਸ ਵੇਲੇ ਜੋ ਸਾਡੇ ਪੰਜਾਬ ਦਾ ਬੇੜਾ ਗਰਕ ਹੋ ਰਿਹਾ ਭਗਵੰਤ ਮਾਨ ਜੀ ਹੋਸ਼ ਆ ਜਾਓ ਕਿਉਂਕਿ ਜਿਹੜੇ ਇਹਨਾਂ ਦੇਖੋ ਵੀ ਉਹ ਚਲੇ ਗਿਆ ਬਹੁਤ ਕੁਰਬਾਨੀਆਂ ਦੇਣ ਵਾਲੇ ਬੈਠੇ ਆ ਉਹ ਸਾਡੀਆਂ ਲੜਕੀਆਂ ਨੇ ਇੱਥੋਂ ਲੰਘਣਾ ਸਾਡੇ ਬੱਚਿਆਂ ਨੇ ਜਾਣਾ ਕੀ ਤੁਸੀਂ ਉਹਨੂੰ ਸ਼ਰਾਬੀ ਬਣਾਉਣ ਲੱਗੇ ਹੋ ਇਹ ਸ਼ਰਮ ਕਰੋ ਕੁਛ ਇਹ ਰਾਤ ਚਲਾਉਣਾ ਕਿ ਤੁਸੀਂ ਗਿਰਦਾਰੀ ਕਰ ਰਹੇ ਹੋ ਕੀ ਚੱਲਦਾ ਬਾਰੇ ਸੋਚ ਰਹੇ ਆ ਉਹ ਸਾਡੇ ਘਰਾਂ ਦੇ ਬੈਠੇ ਕੇ ਖੋਲਣ ਲੱਗ ਪਏ ਆ ਕੀ ਸਮਝਦੇ ਤੁਸੀਂ ਆਪਣੇ ਆਪ ਨੂੰ ਇਹ ਜਨਤਾ ਬਹੁਤ ਵੱਡੀ ਆ ਜਦੋਂ ਇਹ ਕਰਨਾ ਰਾਜ ਤੋਂ ਨਰਕ ਸੱਜ ਦਿੰਦੇ ਆ ਜੇ ਰਾਜ ਫੋੜ ਜਾਂਦੇ ਆ ਲੋੜ ਨਹੀਂ ਜਾਣਦੇ ਆ। ਬਾਕੀ ਗੱਲ ਇਹ ਅਸੀਂ ਬੇਨਤੀ ਫਿਰ ਵੀ ਇਹੀ ਕਰਦੇ ਹਾਂ ਠੇਕਾ ਇੱਥੋਂ ਬੰਦ ਕਰਾਓ ਨਹੀਂ ਤਾਂ ਬਹੁਤ ਕੁਛ ਇੱਥੇ ਹੋਏਗਾ ਵੀ ਤੜਕ ਰਹਿ ਕੇ ਅਸੀਂ ਗੱਲ ਕਰ ਰਹੇ ਅਸੀਂ ਕੋਈ ਤੁਹਾਡੇ ਡਰਦੇ ਨਹੀਂ ਵੀ ਤੁਹਾਡੀ ਸਰਕਾਰ ਆ ਗਈ ਤਾਂ ਜੋ ਮਰਜ਼ੀ ਦੀ ਕਰੀ ਜਾਵੋ। ਇਸ ਸੰਬੰਧੀ ਮੌਕੇ ਤੇ ਮੌਜੂਦ ਕੌਂਸਲਰ ਦਾ ਕਹਿਣਾ ਕਿ ਠੇਕਾ ਖੁੱਲਣ ਦੇ ਨਾਲ ਔਰਤਾਂ ਨੂੰ ਮੁਸ਼ਕਲ ਆਵੇਗੀ ਤੇ ਉਹਨਾਂ ਦਾ ਇੱਥੋਂ ਲੰਘਣਾ ਮੁਸ਼ਕਲ ਹੋਵੇਗਾ। ਉਹਨਾਂ ਦਾ ਕਹਿਣਾ ਕਿ ਪਹਿਲਾਂ ਇਹ ਥੱਕ ਸੰਤਾਂ ਦੇ ਕੋਲ ਹੁੰਦੀ ਸੀ ਜੋ ਉਹਨਾਂ ਵੱਲੋਂ ਅੱਗੇ ਕਿਸੇ ਨੂੰ ਵੇਚ ਦਿੱਤੀ ਗਈ। ਕੌਂਸਲਰ ਦਾ ਕਹਿਣਾ ਕਿ ਇੱਥੇ ਠੇਕਾ ਖੁੱਲਣ ਦਾ ਵਿਰੋਧ ਕਰਦੇ ਨੇ ਬੇਸ਼ੱਕ ਇੱਥੇ ਕੋਈ ਹੋਰ ਦੁਕਾਨ ਖੋਲ ਲਈ ਜਾਵੇ। ਦੇਖੋ ਇਹ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਮਹੱਲਾ ਆ ਇਹਨੂੰ ਕਾਂਛੀ ਨਗਰ ਕਿਹਾ ਜਾਂਦਾ ਹੈ। ਸ਼੍ਰੀ ਗੁਰੂ ਰਵਿਦਾਸ ਮਾਨ ਦੀ ਪਵਿੱਤਰ ਧਰਤੀ ਨੂੰ ਅਸੀਂ ਮੰਨਣ ਵਾਲੇ ਲੋਕ ਹਾਂ ਔਰ ਸੰਤ ਬੱਲਾ ਵਾਲੇ ਸੰਤਾਂ ਨੇ ਇਸ ਨਗਰ ਦੀ ਜਿਹੜੀ ਨੀਂਹ ਰੱਖੀ ਸੀ ਔਰ ਉਸਨੀ ਮਹੱਲਾ ਦਾ ਨਾਮ ਕਾਂਛੀ ਨਗਰ ਲਿਖਾਈ। ਸੋ ਇਦਾਂ ਦੇ ਠੇਕੇ ਜੇਕਰ ਸਾਡੇ ਗੁਰੂ
ਦੇ ਨਾਮ 'ਤੇ ਮਹੱਲਾ ਹੋਵੇ ਔਰ ਠੇਕੇ ਇੱਦਾਂ ਦੇ ਖੁੱਲ੍ਹ ਜਾਣ ਤਾਂ ਸਾਡੇ ਵਾਸਤੇ ਤਾਂ ਮਰਨ ਵਾਲੀ ਗੱਲ ਹੈ। ਸੋ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਇਹ ਜਿਹੜਾ ਠੇਕਾ ਆ ਇਹ ਤੁਰੰਤ ਬੰਦ ਕੀਤਾ ਜਾਵੇ, ਕਿਉਂਕਿ ਸਾਡਾ ਬਿਲਕੁਲ ਮਹੱਲਾ ਜਿਹੜਾ ਗਲੀਆਂ ਬਿਲਕੁਲ ਨਾਲ ਹੈ, ਭੀੜੀਆਂ ਗਲੀਆਂ, ਔਰ ਪੂਰਾ ਮਹੱਲਾ ਜਿਹੜਾ ਹੈਗਾ ਇੱਥੇ 550-600 ਘਰ ਆ, ਔਰ ਇੱਥੇ ਜਿਹੜੇ ਆ ਸਾਡੀਆਂ ਬੀਬੀਆਂ ਜਿਹੜੀਆਂ ਸਾਰੀਆਂ ਇਕੱਠੀਆਂ ਹੋ ਕੇ ਜਦੋਂ ਵੀ ਕਿਤੇ ਸ਼ਹਿਰ ਨੂੰ ਜਾਂਦੀਆਂ ਤਾਂ ਬਿਲਕੁਲ ਇੱਥੇ ਆਣ ਕੇ ਆਟੋ 'ਚ ਬਹਿੰਦੀਆਂ, ਪਰ ਇੱਥੇ ਦੇ ਹਾਲਾਤ ਜਿਹੜੇ ਆ ਆਉਣ ਵਾਲੇ ਸਮੇਂ 'ਚ ਹੋਰ ਮਾੜੇ ਬਣਗੇ, ਔਰ ਸਕੂਲ ਵੀ ਸਾਡਾ ਇੱਥੇ ਹੈਗੇ ਆ, ਔਰ ਸਾਡੇ ਵਾਸਤੇ ਤਾਂ ਇਹ ਬਿਲਕੁਲ ਜਿਹੜਾ ਹੈਗਾ ਆ ਬਹੁਤ ਘਾਟੇ ਵਾਲੀ ਗੱਲ ਆ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਔਰ ਖਾਸ ਕਰ ਜਿਸ ਇਨਸਾਨ ਨੇ ਜਗ੍ਹਾ ਹੁਣ ਲਈ ਆ, ਅਸੀਂ ਉਸ ਮਾਲਕ ਨੂੰ ਵੀ ਕਹਿੰਦੇ ਹਾਂ ਵੀ ਤੁਸੀਂ ਹੋਰ ਕਿਸੇ ਕਿਰਾਇਆ ਹੀ ਲੈਣਾ ਆ, ਤੁਸੀਂ ਹੋਰ ਕੋਈ ਦੁਕਾਨ ਖੋਲ੍ਹ ਦਿਓ, ਉੱਥੇ ਕਿਰਾਏ 'ਤੇ ਚਾੜ ਦਿਓ, ਚਾਹੇ ਕੋਈ ਕੱਪੜੇ ਦੀ ਦੁਕਾਨ ਖੋਲ੍ਹ ਜਾਵੇ, ਚਾਹੇ ਕੋਈ ਫਰੂਟ ਦੀ ਦੁਕਾਨ ਖੋਲ੍ਹ ਜਾਵੇ। ਸੋ ਇੱਦਾਂ ਦੀਆਂ ਦੁਕਾਨਾਂ ਖੁੱਲ੍ਹ ਜਾਣ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜੇਕਰ ਇਹ ਠੇਕਾ ਖੋਲ੍ਹਦੇ ਆ ਸਾਡੇ ਸਾਰੇ ਮਹੱਲੇ ਨੂੰ ਇਤਰਾਜ਼ ਆ। ਸੋ ਅਸੀਂ ਮੰਗ ਕਰਦੇ ਸਰਕਾਰ ਨੂੰ ਵੀ ਇਹ ਠੇਕਾ ਜਿਹੜਾ ਤੁਰੰਤ ਬੰਦ ਹੋਣਾ ਚਾਹੀਦਾ। ਅਤੇ ਸਰ ਤੁਸੀਂ ਇੱਥੇ ਮੌਕੇ ਦੇ ਉਹ ਕੌਂਸਲਰ ਹੋ, ਅਤੇ ਤੁਸੀਂ ਪਹਿਲੇ ਮਾਲਕ ਨਾਲ ਗੱਲਬਾਤ ਨਹੀਂ ਕੀਤੀ ਕਿ ਜਿਹੜੀ ਮਾਲਕ ਨੇ ਇੱਥੇ ਦੁਕਾਨਦਾਰ ਨੇ? ਅਸਲ ਵਿੱਚ ਇਹ ਜਿਹੜੀ ਨਾ ਜਗ੍ਹਾ ਆ ਸਾਡੇ ਕਾਲੇ ਸੰਘੇ ਦੇ ਲਾਗੇ ਆ, ਸੰਤ ਮਹਾਂਪੁਰਸ਼ਾਂ ਨੇ ਲਈ ਸੀ, ਪਰ ਉਹਨੇ ਕੱਲ੍ਹ ਖਰਿਆ ਕਹਿੰਦੇ ਪਤਾ ਲੱਗਾ ਵੀ ਵੇਚ ਦਿੱਤੀ ਆ, ਅਤੇ ਅੱਜ ਹੀ ਖਰਿਆ ਇਹਨਾਂ ਨੂੰ ਚਾਬੀਆਂ ਮਿਲੀਆਂ, ਹਾਲੇ ਤਾਂ ਸਾਨੂੰ ਇਹਦੇ ਮਾਲਕ ਦਾ ਵੀ ਨਹੀਂ ਪਤਾ ਲੱਗਾ ਵੀ ਕੌਣ ਆ। ਉਹਨਾਂ ਸੰਤਾਂ ਨਾਲ ਵੀ ਸਾਡੀ ਗੱਲ ਹੋਈ ਆ ਵੀ ਇੱਥੇ ਜਿਹੜਾ ਠੇਕਾ ਜਿਹੜਾ ਖੁੱਲ੍ਹ ਰਿਹਾ, ਔਰ ਤੁਸੀਂ ਉਹਨਾਂ ਨਾਲ ਕਹਿ ਕੇ ਜਿਹੜੇ ਜਿਹਨਾਂ ਨੂੰ ਤੁਸੀਂ ਵੇਚੀ ਆ ਵੀ ਇਹ ਤੁਸੀਂ ਬੰਦ ਕਰਾਓ। ਅਤੇ ਹੁਣ ਇਹਨਾਂ ਨਾਲ ਗੱਲਬਾਤ ਹੋਈ? ਹਾਂ, ਮੈਂ ਕਹਿ ਰਹਾ ਵੀ ਤੁਸੀਂ ਜਿਹੜੇ ਮਾਲਕ ਹੈ ਜਿਹਨੇ ਖਰੀਦੀ ਆ ਉਹਨਾਂ ਨੂੰ ਬੁਲਾਓ, ਕਹਿੰਦੇ ਵੀ ਅਸੀਂ ਉਹਨਾਂ ਨੂੰ ਬੁਲਾਉਂਦੇ, ਹੁਣ ਵੇਟ ਕਰ ਰਹੇ ਅਸੀਂ ਵੀ ਉਹ ਆਉਣ ਰਹੇ। ਉਹਨਾਂ ਨੂੰ ਬੇਨਤੀ ਕਰਨੀ ਆ ਵੀ ਭਾਈ ਇਹਨੂੰ ਬੰਦ ਕਰੋ, ਠੇਕੇ ਨੂੰ ਬੰਦ ਕਰੋ, ਕੋਈ ਹੋਰ ਦੁਕਾਨ ਖੋਲ੍ਹ ਲਓ। ਉਹ ਤਾਂ ਠੇਕੇ ਦੇ ਕਰਿੰਦਿਆਂ ਦਾ ਕਹਿਣਾ ਕਿ ਹਾਈਵੇ ਦੇ ਉੱਤੇ ਇਹ ਜਗ੍ਹਾ ਆਉਂਦੀ ਹੈ। ਉਹਨਾਂ ਕਿਹਾ ਕਿ ਨਾ ਤਾਂ ਕਿਸੇ ਦਾ ਇੱਥੇ ਕੋਈ ਘਰ ਹੈ ਅਤੇ ਨਾ ਹੀ ਧਾਰਮਿਕ ਸਥਾਨ ਜਾਂ ਫਿਰ ਕੋਈ ਸਕੂਲ ਨਜ਼ਦੀਕ ਹੈ। ਠੇਕੇ ਦੇ ਕਰਿੰਦੇ ਦਾ ਕਹਿਣਾ ਕਿ ਸਾਰੀ ਪ੍ਰਵਾਨਗੀ ਲੈਣ ਤੋਂ ਬਾਅਦ ਹੀ ਉਹਨਾਂ ਵੱਲੋਂ ਠੇਕਾ ਖੋਲ੍ਹਣ ਦੀ ਤਿਆਰੀ ਕੀਤੀ ਗਈ ਸੀ। ਸਾਰੇ ਠੇਕੇ ਲੈ ਕੇ ਜਿਹੜਾ ਵਿਵਾਦ ਹੋ ਰਿਹਾ ਸਰ? ਮਸਲਾ ਸਰ ਕੋਈ ਨਹੀਂ ਹੈਗਾ, ਮਸਲਾ ਜਿੱਦਾਂ ਇਹ ਕਮਰਸ਼ੀਅਲ ਜਗ੍ਹਾ ਆ, ਮੇਨ ਰੋਡ ਆ, ਤਕਰੀਬਨ ਹਰ ਜਗ੍ਹਾ ਜਿਹੜੇ ਠੇਕੇ ਖੁੱਲ੍ਹਦੇ ਆ ਉਹ ਮੇਨ ਹਾਈਵੇ ਦੇ ਹੁੰਦੇ ਆ। ਹਾਈਵੇ ਦੇ ਉੱਤੇ ਨਾ ਇੱਥੇ ਕਿਸੇ ਦਾ ਘਰ ਆ ਹਾਈਵੇ ਦੇ ਉੱਪਰ, ਨਾ ਕੋਈ ਗੱਲ, ਨਾ ਕੋਈ ਲਾਗੇ ਮੰਦਰ, ਨਾ ਕੋਈ ਗੁਰਦੁਆਰਾ, ਇੱਦਾਂ ਦਾ ਨਾ ਕੋਈ ਸਕੂਲ, ਇੱਦਾਂ ਦਾ ਕੁਛ ਨਹੀਂ ਹੈਗਾ। ਔਰ ਦੇਖੋ ਲਾਗੇ ਲਾਗੇ ਤੁਸੀਂ ਕੈਮਰਾ ਘੁੰਮਾ ਕੇ ਦੇਖੋ, ਕਿਸੇ ਦਾ ਘਰ ਨਹੀਂ ਲਾਗੇ ਹੈਗਾ। ਇਹ ਬੇਵਜ੍ਹਾ ਦਾ ਇਹਨਾਂ ਨੇ ਬਣਾਇਆ ਹੋਇਆ ਕਿ ਇੱਕ ਜਿੱਦਾਂ ਰੋਲਾ ਬਣਾ ਕੇ ਬਾਅਦ ਚ ਮੰਗਦੇ ਪੈਸੇ ਸਾਰੇ ਇਕੱਠੇ ਹੋ ਕੇ ਬੁਰੀਆਂ ਬੁਰੇ ਕਰਕੇ ਇਕੱਠੇ। ਆਕਾਸ਼ੀ ਨਗਰ ਕਿੱਥੇ ਆ? ਆਹ ਘਾਹ ਮੰਡੀ ਰੋਡ ਆ, ਠੀਕ ਆ, ਆਹ ਕਾਲਾ ਸਿੰਘਾ ਰੋਡ ਜਾਂਦੀ ਹੈ। ਆਕਾਸ਼ੀ ਨਗਰ ਕਿੱਥੇ? ਪਰਲਾ ਮਰਲਾ ਵਾ, ਇੱਥੇ ਆ ਕੇ ਧਰਨਾ ਲਾਉਣ ਨੂੰ ਕਹਿੰਦੇ ਵੀ ਅਸੀਂ ਧਰਨਾ ਲਾਉਣਾ ਵਾ, ਖੁੱਲ੍ਹਣ ਨਹੀਂ ਦੇਣਾ। ਇੱਥੇ ਦੱਸੋ ਇਹਨਾਂ ਦੀ ਕਿਸੇ ਦੀ ਰਹਿਣ ਆਪਣਾ ਇਹਨਾਂ ਨੂੰ ਸਰ, ਅਸੀਂ ਇਹਨਾਂ ਨੂੰ ਪੱਖ ਆਪਣਾ ਦੱਸ ਚੁੱਕੇ ਹਾਂ ਵੀ ਇੱਥੇ ਕੋਈ ਦਿੱਕਤ ਜੇ ਆਉਂਦੀ ਤੁਹਾਨੂੰ ਕੋਈ, ਤੁਸੀਂ ਐਕਸਾਈਜ਼ ਦਫ਼ਤਰ ਆਪਣੀ ਜਾ ਕੇ ਦੱਸੋ ਪ੍ਰੋਬਲਮ ਕੀ ਆ, ਸਾਨੂੰ ਆਹ ਪ੍ਰੋਬਲਮ ਆਉਂਦੀ ਵੀ ਜੋ ਆ ਕੇ ਇੱਥੇ ਫੈਸਲਾ ਕਰਨਗੇ ਸਾਨੂੰ। ਤੁਹਾਡੇ ਕੋਲ ਡੀ ਸੀ ਸਾਹਿਬ ਦੇ ਆਰਡਰ ਹੈ, ਡੀ ਸੀ ਸਾਹਿਬ ਦੇ ਆਰਡਰਾਂ ਦੇ ਉੱਤੇ ਵੀ ਇਹਨਾਂ ਨੂੰ ਇਹ ਜਿਹੜਾ ਵਿਰੋਧ ਕਰ ਰਹੇ ਨੇ, ਤੁਸੀਂ ਲੋਕਲ ਪ੍ਰਸ਼ਾਸਨ ਜਿੰਨੀ ਵੀ ਸਾਰਿਆਂ ਨੂੰ ਭਰੋਸੇ 'ਚ ਲੈ ਕੇ ਹਰ ਚੀਜ਼ ਕੀਤੀ ਆ, ਕੋਈ ਇੱਦਾਂ ਦੀ ਹੈ ਨਹੀਂ ਕਾਗਜ਼ ਕਰ ਲੋਕਲ ਪ੍ਰਸ਼ਾਸਨ ਪੁਲਿਸ ਨੂੰ ਜਾਣਕਾਰੀ ਦਿੱਤੀ ਕਿਉਂ ਨਹੀਂ ਕਿਤੇ ਵੀ ਕਰ ਰਿਹਾ ਸਰ? ਹੁਣ ਉਹਨਾਂ ਨੂੰ ਕਾਲ ਕੀਤੀ, ਅਸੀਂ ਉਹ ਆ ਕੇ ਦੇਖਣਗੇ, ਉਹ ਵੀ ਹੁਣ ਕਾਲ ਕੇ ਹੁਣ ਤਾਂ ਰੋਲ ਤਾਂ ਸਾਨੂੰ ਪਿਆ ਪਤਾ ਹੀ ਹੋਣ ਲੱਗਾ, ਪਰ ਸਾਨੂੰ ਇੱਥੇ ਲੱਗਦਾ ਨਹੀਂ ਕੋਈ ਇੱਦਾਂ ਦਾ ਇਸ਼ੂ ਹੈਗਾ ਆ ਜਿੱਥੇ ਠੇਕਾ ਚੱਕਣ ਵਾਲਾ, ਕਿਉਂਕਿ ਠੇਕੇ ਤਕਰੀਬਨ ਸਾਰੇ ਜਿੰਨੇ ਵੀ ਦੇਖੋ ਤੁਸੀਂ ਰੋਡਾਂ 'ਤੇ ਹੁੰਦੇ ਆ, ਔਰ ਇੱਥੇ ਲੱਗੇ ਗੁਰਦੁਆਰਾ ਮੰਦਰ ਮਸਜਿਦ ਜਾਂ ਕੋਈ ਸਕੂਲ ਕੁਛ ਨਹੀਂ ਹੈਗਾ। ਮੁਰਗੇ ਦੀ ਦੁਕਾਨ ਆ ਜਿੱਥੇ ਨਾਲ ਖੋਲ੍ਹਣ ਲੱਗੇ ਆ ਸਰ। ਉਹਨਾਂ ਨੂੰ ਕੁਸ਼ਚਨ ਪੁੱਛਿਆ ਗਿਆ, ਕਹਿੰਦੇ ਅੱਜ ਬੰਦ ਕਰਵਾ ਦੇਵਾਂਗੇ ਅਤੇ ਪਹਿਲੇ ਕਿਉਂ ਨਹੀਂ ਬੰਦ ਕਰਵਾਈ ਗਈ ਜਿਹੜੀ ਆ ਚਿਕਨ ਦੀ ਦੁਕਾਨ? ਉਹਨਾਂ ਨੂੰ ਇਹੀ ਤਾਂ ਗੱਲ ਕਰਦੇ ਕਿ ਪਹਿਲਾਂ ਇਹ ਚੀਜ਼ਾਂ ਪਹਿਲ੾ਂ ਸਾਰੀਆਂ ਬੰਦ ਕਰਾ ਦਿੰਦੇ ਜਾਂ ਫਿਰ ਜੀ, ਹੁਣ ਜਦੋਂ ਸਾਰਾ ਗੱਲ ਚੀਜ਼ ਖੁੱਲ੍ਹ ਗਈ, ਠੇਕਾ ਖੁੱਲ੍ਹ ਗਿਆ ਸਰ ਜੀ, ਹੋ ਗਿਆ, ਹੁਣ ਇਹਨਾਂ ਨੇ ਹਾਂਜੀ ਪੈਸੇ ਹੀ ਭਰ ਚੁੱਕੇ ਹਾਂ, ਸਭ ਕੁਛ ਹੋ ਚੁੱਕਾ, ਸਾਨੂੰ ਜਾ ਕੇ ਉੱਥੇ ਦੱਸਣ ਐਕਸਾਈਜ਼ ਦਫ਼ਤਰ, ਅਸੀਂ ਆਪਣੇ ਜਾ ਕੇ ਪ੍ਰੂਫ ਦੇ ਦਾਂਗੇ ਸਰ, ਆਹ ਚੀਜ਼ ਅਸੀਂ ਅਪਰੂਵਲ ਲਈ ਹੈ, ਸਾਰਾ ਕੁਛ ਲੈ ਕੇ ਹੀ ਚੀਜ਼ ਖੋਲ੍ਹੀ, ਤੁਹਾਨੂੰ ਪਤਾ ਠੇਕਾ ਤਾਂ ਵੈਸੇ ਖੋਲ੍ਹ ਨਹੀਂ ਸਕਦਾ। ਨਾ ਬੋਲਦਾ ਆਪਣਾ ਵਾਜੀ ਸਿੰਘ, ਮੈਂ ਹਰਜਿੰਦਰ ਸਿੰਘ ਆ ਜੀ। ਉੱਥੇ ਹੀ ਮੌਕੇ 'ਤੇ ਪੁੱਜੇ ਪੁਲਿਸ ਅਧਿਕਾਰੀ ਦਾ ਕਹਿਣਾ ਕਿ ਠੇਕਾ ਖੋਲ੍ਹਣ ਨੂੰ ਲੈ ਕੇ ਰੋਲਾ ਹੈ, ਜਿਸ 'ਚ ਦੋਵਾਂ ਪਾਰਟੀਆਂ ਨੂੰ ਥਾਣੇ ਬੁਲਾਇਆ ਗਿਆ ਹੈ। ਉਹਨਾਂ ਕਿਹਾ ਕਿ ਠੇਕੇ ਦੇ ਕਾਗਜ਼ ਚੈੱਕ ਕਰਨਗੇ ਅਤੇ ਜਾਂਚ ਤੋਂ ਬਾਅਦ ਹੀ ਦੇਖਿਆ ਜਾਵੇਗਾ ਕਿ ਠੇਕਾ ਖੁੱਲ੍ਹ ਸਕਦਾ ਹੈ ਜਾਂ ਫਿਰ ਨਹੀਂ। ਮੈਡਮ ਕੀ ਪ੍ਰੋਬਲਮ ਆ ਰਹੀ ਹੈ ਜਿਹੜੀ ਉਹਨਾਂ ਨੇ ਮਨਾ ਕੀਤਾ? ਉਹਨਾਂ ਨੇ ਬੱਚੇ ਔਰ ਔਰਤਾਂ ਜੇ ਗੱਲ ਕਰੀਏ ਆਪਾਂ ਰੋਡ ਆ, ਰੋਡ ਦੇ ਉੱਤੋਂ ਤਾਂ ਉੱਦਾਂ ਹਰ ਪਾਸੇ ਤਾਂ ਰਖਾਇਆ ਹੋਇਆ ਪਿੰਡ ਮਹੱਲੇ ਦਾ, ਉਹ ਕਹਿੰਦੇ ਨਹੀਂ ਸਾਨੂੰ ਅੱਛਾ ਲੱਗਦੇ। ਮੈਡਮ ਇੱਥੇ ਜਿਹੜੀਆਂ ਚਿਕਨ ਦੀਆਂ ਜਿਹੜੀਆਂ ਦੁਕਾਨਾਂ ਇੱਥੇ ਓਪਨ ਕੀਤੀਆਂ ਗਈਆਂ ਉਹਨਾਂ ਵਾਸਤੇ ਤੇ ਤੁਸੀਂ? ਮੈਡਮ ਇਹਨਾਂ ਦੇ ਕੋਲ ਐਕਸਾਈਜ਼ ਵਾਲਿਆਂ ਦੀ ਪਰਮਿਸ਼ਨ ਹੈ, ਐਕਸਾਈਜ਼ ਵਾਲਿਆਂ ਨੇ ਪਹਿਲੇ ਚੈੱਕ ਕੀਤਾ ਹੋਏਗਾ, ਹਾਈਵੇ ਹੈ ਤੇ ਜੇ ਇਹਨਾਂ ਕੋਲ ਪਰਮਿਸ਼ਨ ਹੁੰਦੀ ਹੈ ਫਿਰ ਠੇਕਾ ਖੁੱਲ੍ਹ ਸਕਦਾ ਜੀ ਇੱਥੇ। ਕਾਬਲੇ ਗੌਰ ਹੈ ਕਿ ਇੱਕ ਪਾਸੇ ਤਾਂ ਸਰਕਾਰ